जज्बा पैदा होगा। बिल्कुल सारे को बेनती है कि हम हमा के पहुंचो। ये बहुत बड़ा संघर्ष है, एडा बड़ा संघर्ष कदे होंदा नहीं। ये मैं तो कहना कि रब ने कहते रब जो करता चंगा ही करता है। बिल इन्होंने पास करने से असी सारे पंजाब ने इकट्ठे होना सीगा। ये बहुत वड्डी गल हुई है कि पंजाब एक मंच से इकट्ठा होया ते ये सारी शक्ति नूं आपां समेट के एक वरतों दे विच लै आईए, कहते खिंड ना जावे। बिल्कुल भाई मोदी का धन्यवाद, मोदी का धन्यवाद, धन्यवाद है मोदी का, धन्यवाद है मोदी का कि साडी तो सुत्ता नूं जगाता। बिल्कुल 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 हां, नाले आपस में जितो जुत्ती होने इकट्ठे हो गए, सिर जुड़ गए साडे। बिल्कुल चार भरा ही जुड़ गए हां। खुशी है कि 22 लाख सराने नाल असीं आ, इन्हां दा हिसाब दे रहे रोल जो निभाया संघर्ष जे रोकां टोकां तोड़ियां तुसीं भांदे तुरे आए हो, फट्टां भी खा लिया, गड्डियां भी बना लिया, सिर भी थोड़े पाटे ने, हरियाणे के कई नौजवानों के उत्ते मुकदमे भी दर्ज होए ने, पंजाब दे भी होए ने। तो मेरा वीर हुण कोई इस तरह की आप हुदरापन जिहड़ा आपां कहिंदे आ कई बार असीं ना वो कर जांदे आ, जो इहो जी गलती सानूं 100 साल पिछे सट दूगी, हिसाब ला लिओ। हुण गलती एक भी होर कर दिओ, जिहड़ा कल आपां देखिआ ना एक दो नुमाइंदे आए सी कुछ पार्टियां दे, उन्होंने बगैर सुने तो विरोध कर लाता सी अपने कुछ नौजवान, वो जो मैं लगता सही नहीं है। पर देखो बंदे बोलते कि जो कोई पार्टी की गल करते हैं तो अपना विरोध जायज़ है। ਸਿਆਸੀ ਸਿਆਸੀ ਬੰਦਿਆਂ ਨੂੰ ਤਾਂ ਆਪਣਾ ਇੱਥੇ ਜਿਹੜਾ ਬੋਲਣ ਦੀ ਮਨਾਹੀ ਕੀਤੀ ਹੈ ਸਟੇਜ ਵੱਲੋਂ, ਸਿਆਸੀ ਬੰਦਾ ਕੋਈ ਵੀ ਨਹੀਂ ਬੋਲੂਗਾ। ਤੋਂ ਇਲਾਵਾ ਕੋਈ ਸਮਾਜਿਕ ਹੈ, ਪੰਥਕ ਹੈ, ਕੋਈ ਕਲਾਕਾਰ ਹੈ, ਕੋਈ ਬੁੱਧੀਜੀਵੀ ਆ, ਉਹ ਸਾਰੇ ਜੀ ਆਇਆਂ ਨੂੰ ਆਵੇ। ਜੇ ਕੋਈ ਸਿਆਸੀ ਬੰਦਾ ਆਉਂਦਾ ਹੈ, ਜੇ ਆ ਕੇ ਉਹ ਪੰਡਾਲ 'ਚ ਬੈਠਦਾ ਹੈ, ਬੈਠਾ ਰਹਿਣ ਦਿਓ ਨਾ, ਅਤੇ ਹੋਰ ਟੁੱਟ ਗਈ ਤੁਹਾਡੀ ਸ਼ੇਅਰ ਕਰ ਦਿਓ। पंजाब इतिहास सिरज रहा, अपने इतिहास दोहरा रहे हैं, इस इतिहास की कली कली गल है जी लिखी जानी है आने वाले समय कि इतने एक बहुत बड़ा मोर्चा लग्या हिंद पंजाब का, तो पंजाब से जोड़ा वो अपने हक की अपने होंद की लड़ाई लड़ रहा है, तो उसे किड़े बंद कि नौजवानों की किन्नी क सहरता सी, कि उन्होंने योग्यता सी, तो कि हिसाब ना लड़े। ये सारिया गल आप जो इतिहास चो पढ़ते हैं तो आपको पता लगता भी इन्ने बंदे यार सबर वाले से, सिदक वाले, सैड वाले, सियाने से, सुलझे हुए थे, इहदा सबूत असीं इत्थे देना। वैसे भाई एक गल ये बहुत वधिया मैनूं लगी अपनी ना, पंजाबियों की आदत हुंदी आ रेहड़ी रेहड़ी लगी हुंदी आ मूंगफली वाली, गाचक वाली, आपां तुरे आने चक लैंदे हुंदे आ, छोले वाली लगी हुंदी आ, दो छोले चक के लै गए, मूंगफली चक के लै गए, वो किसे ने नहीं कीता। जिहड़े भी नौजवानां ने गाचक खाधी आ, मूंगफली खाधी आ, रेहड़ी तों लै के कोई होर चीज़ खाधी आ, तां पैसे दित्ते आ, पैसे दित्ते आ, बहुत वधिया। इहतों इलावा खुशी की गल हरियाणा ते दिल्ली जिहड़े आम लोग ने बहुत साथ दे रहे, बहुत बहुत भुंडियां वाले आ, तो कहने भाई तुम सिंह छड़ने किराया नहीं लै रहे, मलो मली अपने लोग दे रहे हैं। तो इलावा जी होर भाई मैं कल मैं एक मुसलमान भरा मिलया, मैं गल की मैं यार संघर्ष तुम भी लड़ते हैं, असं भी लड़ते हैं, अपने संघर्षा की फर्क है। वो कहना भाई सोडा जरा कमाल की गल असी देखी ना कि ज जे थोड़े लड़ते होंगे तो लड़ते होंगे मैदान से, जोड़े मगरले होंगे ने वो ए चटाने खड़ते आ, ये बहुत कमाल की गल हो रही है। इस समय दुनिया के जिते भी पंजाबी बैठा है, बिल्कुल वो पंजाबी अज आपके भरावान की पट से खड़ा, बाहरले मुल्क बाहरले मुल्क पता लगे कि बाई अपने सड़कों से निकले हुए ने। एक बाई का तड़के मेरे बेली को फोन आया, कहना भाई अभी ट्रक लैके इतने 500 ट्रक लैके मार्च कढ़ रहे हैं, इतों की सरकार उतों की सरकार से जरा दबाव बनूगा कि भाई भी इस तरह का माहौल जरा बनया हुआ भारत के किसान अपना संघर्ष कर रहे हैं, तो वेद बहुत बड़ा है कि इन्हों दबाव बनना सरकार से, ये बहुत वधिया गल हो रही है। चार सपेरों बाइया ने एक हैशटैग चलाया हुआ ट्विटर के उत्ते, वह भी कहने मैंने दस्या मुंडे कि ट्विटर ही हैक हो गया,
ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ, ਕਮਾਲ ਦੀ ਗੱਲ ਆ ਯਾਰ ਕਿ ਅੱਜ ਪੰਜਾਬ ਸਿਰ ਜੋੜੀ ਖੜਾ, ਆਪਣੇ ਮਤਭੇਦ ਭੁਲਾ ਕੇ ਸਿਰ ਜੋੜੀ ਖੜਾ। ਵੀਰ ਜੀ ਇੱਕ ਇੱਕ ਛੋਟਾ ਹੋਰ ਦੱਸੋ, ਜਿਹੜਾ ਨਾ ਨੈਸ਼ਨਲ ਮੀਡੀਆ ਫੈਲਾ ਰਿਹਾ ਚੀਜ਼ ਨੂੰ ਕਿ ਖਾਲਿਸਤਾਨੀ ਜਾਂ ਮੂਵਮੈਂਟ ਇਸ ਤਰ੍ਹਾਂ ਕੁਛ ਫੰਡਿੰਗ ਜੀ ਬੜਾ ਕੁਛ ਇਸ ਤਰ੍ਹਾਂ ਪ੍ਰੋਪਗੰਡਾ ਹੋ ਰਿਹਾ, ਉਹਦੇ ਬਾਰੇ ਮਾੜੇ ਪ੍ਰਚਾਰ ਦੱਸੋ। ਹਾਂ ਦੇਖੋ, ਜਿਹੜਾ ਗੋਦੀ ਮੀਡੀਆ ਆਪਾਂ ਕਹਿ ਲਈਏ, ਉਹਦੀ ਉਹਨਾਂ ਨੇ ਇੱਕੋ ਹੀ ਗੱਲ ਜੀ ਨਿਊਜ਼ ਨੇ ਕਈ ਦਿਨਾਂ ਦੀ ਚਲਾ ਰੱਖੀ ਹੈ, ਕਿਉਂਕਿ ਸਾਡੇ ਸੁਭਾਅ 'ਚ ਆ ਕਿ ਅਸੀਂ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਨੀ ਹੁੰਦੀ ਹੈ, ਢਹਿੰਦੀ ਕਲਾ ਦੀ ਗੱਲ ਅਸੀਂ ਕਰਦੇ ਹੀ ਨਹੀਂ ਹੈਗੇ। ਸਾਡਾ ਇੱਕੋ ਹੀ ਗੱਲ ਚੱਕ ਦਿਆਂਗੇ ਫੱਟੇ ਆ ਕਰ ਦਿਆਂਗੇ, ਸਾਡੇ ਸੁਭਾਅ 'ਚ ਰੱਖ ਲਓ, ਸਾਡੇ ਖੂਨ 'ਚ ਰੱਖ ਲਓ, ਸਾਨੂੰ ਵਿਰਾਸਤ 'ਚ ਮਿਲੀਆਂ ਹੋਈਆਂ ਚੀਜ਼ਾਂ ਨੇ, ਉਹਨੂੰ ਉਸ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕਰਦੇ ਨੇ ਤਾਂ ਕਿ ਇਹਨੂੰ ਮਾਹੌਲ ਨੂੰ ਖਰਾਬ ਕੀਤਾ ਜਾ ਸਕੇ, ਮਾਹੌਲ ਨੂੰ ਇਸ ਘੋਲ ਨੂੰ ਇਕੱਲੇ ਪੰਜਾਬ ਤੱਕ ਸੀਮਿਤ ਕੀਤਾ ਜਾ ਸਕੇ। ਵੈਸੇ ਇਹ ਇਕੱਲੇ ਪੰਜਾਬ ਦਾ ਘੋਲ ਨਹੀਂ ਆ, ਭਾਰਤ ਦਾ ਘੋਲ ਹੈ, ਹਰਿਆਣੇ ਵਾਲੇ ਨਾਲ ਨੇ, ਮਹਾਰਾਸ਼ਟਰ ਤੋਂ ਆਏ ਹੋਏ ਨੇ ਇੱਥੇ, ਮੱਧ ਪ੍ਰਦੇਸ਼ ਤੋਂ ਆਏ ਹੋਏ ਨੇ, ਯੂਪੀ ਤੋਂ ਆਏ ਹੋਏ ਨੇ, ਰਾਜਸਥਾਨ ਤੋਂ ਆਏ ਹੋਏ ਨੇ, 13 ਸੂਬਿਆਂ ਤੋਂ ਇੱਥੇ ਲੋਕ ਆਏ ਹੋਏ ਨੇ, ਜੰਮੂ ਦੇ ਕੱਲ ਮਿਲੇ, ਹਾਂ 13 ਸੂਬੇ ਇੱਥੇ ਪਹੁੰਚ ਚੁੱਕੇ ਆ ਜੀ ਪਹਿਲਾਂ। ਤਾਂ ਮੇਰਾ ਵੀਰ ਇਹ ਹੈਗਾ ਕਿ ਆਪਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਠੀਕ ਆ, ਆਪਣੀ ਚੜ੍ਹਦੀ ਕਲਾ 'ਚ ਗੱਲ ਕਰਨੀ ਚਾਹੀਦੀ ਹੈ, ਢਿੰਨੀ ਕਲਾ 'ਚ ਗੱਲ ਕਰਨ ਨੂੰ ਹੀ ਨਹੀਂ ਕੋਈ ਵੀ, ਪਰ ਇਹ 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 ਮੀਡੀਆ ਤੋਂ ਅਸੀਂ ਜਦੋਂ ਕੱਲ੍ਹ ਇੱਕ ਕੁੜੀ ਆਈ ਉੱਥੇ, ਉਹਦੇ ਮਗਰ ਅਸੀਂ ਹਲਾਲਾਲਾ ਕਰਕੇ ਪੈ ਜਾਂਦੇ ਹਾਂ, ਭਾਜੋ ਭੱਜਣ ਦੀ। ਇੱਕ ਬਾਈ ਦੀ ਮੈਂ ਕੱਲ੍ਹ ਵੀਡੀਓ ਸੁਣੀ, ਉਹਨੇ ਬਹੁਤ ਸੋਹਣੀ ਗੱਲ ਕਹੀ, ਕਹਿੰਦਾ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਗੋਦੀ ਮੀਡੀਆ ਜੀ, ਉਹ ਵਿਚਾਰੀ ਬਸ਼ਰਮ ਹੁੰਦੀ ਇੱਕ ਕੁੜੀ ਸੀਗੀ ਪਤਾ ਨਹੀਂ ਕਿਹੜੀ ਚੈਨਲ ਵਾਲੀ, ਉਹ ਵਾਪਸ ਆਪੀ ਮੁੜ ਗਈ। ਉਹਨਾਂ ਨੂੰ ਕਹੋ ਕਿ ਆਓ ਗੋਦੀ ਮੀਡੀਆ ਜੀ, ਤੁਹਾਡਾ ਸਵਾਗਤ ਹੈ, ਪੁੱਛੋ ਕੀ ਪੁੱਛਣਾ ਚਾਹੁੰਦੇ ਆ, ਇਹੋ ਜਿਹੇ ਸਵਾਲਾਂ ਦੇ ਜਵਾਬ ਠੋਕ ਕੇ ਦਿਓ, ਤੁੰਨ ਕੇ ਰੱਖ ਦਿਓ, ਉੱਥੇ ਮੰਜੀ ਠੋਕੋ, ਉਹਨਾਂ ਨੂੰ ਕੁਛ ਜਵਾਬ ਹੀ ਨਾ ਆਵੇ। ਜਦੋਂ ਚਲਾਉਣਗੇ ਚੈਨਲਾਂ ਦੇ ਉੱਤੇ, ਫਿਰ ਪੂਰੀ ਦੁਨੀਆਂ ਦੇ ਵਿੱਚ ਤੁਹਾਡੀ ਗੱਲ ਜਾਣੀ ਹੈ। ਕਈ ਚੈਨਲਾਂ ਦਾ ਧੰਨਵਾਦ ਵੀ ਆ, ਕਈ ਆਪਣਾ ਜਿਹੜਾ ਨੈਸ਼ਨਲ ਮੀਡੀਆ 'ਚ NDTV ਦੀ ਆਪਾਂ ਗੱਲ ਕਰਦੇ, ਇੱਕ ਹੀ ਚੈਨਲ ਆ, ਹਾਂ, ਜਿਹੜੀ ਆਪਣੀ ਗੱਲ ਕਿਸਾਨ ਅੰਦੋਲਨ ਦੀ ਪੂਰੇ ਭਾਰਤ ਦੇ ਵਿੱਚ ਨਹੀਂ ਪੂਰੀ ਦੁਨੀਆਂ 'ਚ ਲੈ ਕੇ ਜਾ ਰਹੇ ਨੇ, ਉਹ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਅਸੀਂ ਸਾਰਿਆਂ ਵੱਲੋਂ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਆਉਂਦੇ ਨੇ ਉਹਨਾਂ ਨੂੰ ਭਜਾਓ ਨਾ, ਜੇ ਤਾਂ ਉਹਨੂੰ ਬਹਾਨਾ ਮਿਲ ਜਾਣਾ ਵੀ ਦੇਖੋ ਜੀ ਉੱਥੇ ਤਾਂ ਫਲਾਣੇ ਇਕੱਠੇ ਹੋਏ ਨੇ, ਹੋਲੜਬਾਜ਼ ਇਕੱਠੇ ਹੋਏ ਨੇ, ਉੱਥੇ ਅੱਤਵਾਦੀ ਇਕੱਠੇ ਹੋਏ ਨੇ, ਉਹ ਐਂ ਕਰਦੇ ਹੋ ਐਂ ਕਰਦੇ, ਨਹੀਂ ਵਿੱਚ ਬਿਠਾ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਆਉਣ ਦਿਓ, ਅਖੀਰਲੇ ਟੰਬੇ ਤੇ ਚੜੇ ਖੜੇ ਆ, ਪਰ ਐ ਮੰਨ ਲਓ ਬਨੇਰੇ ਨੂੰ ਹੱਥ ਪੈਣ ਵਾਲਾ। ਬਾਈ ਇੱਕ ਗੱਲ ਹੋਰ, ਮੈਨੂੰ ਰਾਤ ਵੀ ਫੋਨ ਫੌਜੀ ਆਇਆ ਸੀ ਕੋਈ, ਉਹਨੇ ਕਿਹਾ ਕਿ ਚੀਜ਼ ਚੂਜ਼ ਆਪਾਂ ਖਾਂਦੇ ਹਾਂ, ਜਿਵੇਂ ਕੱਲ੍ਹ ਉੱਥੇ ਆਪਾਂ ਨੂੰ ਦੁੱਧ ਪਿਆਇਆ ਉਹ ਆਪਾਂ ਨੂੰ ਨਹੀਂ ਸੀ ਪੀਣਾ ਚਾਹੀਦਾ, ਅਸੀਂ ਤੁਹਾਨੂੰ ਕਹਿਣ ਲੱਗੇ ਕਿ ਮੰਨ ਲਓ ਆਪਾਂ ਆਪਦੇ ਸਿੰਘਾਂ ਤੋਂ ਪੀਏ, ਇਹ ਉਹਦੇ ਵਿੱਚ ਮਿੱਠਾ ਸੋਡਾ ਕੁਛ ਪਾ ਸਕਦੇ ਆਪਾਂ ਕਿਸੇ ਤੋਂ ਨਾ ਕਰੀਏ, ਤੁਸੀਂ ਵਿਚਾਰ ਆਪਾਂ ਬਾਈ ਹੁਣ ਮੌਜੂਦਾ ਫੌਜੀ ਸਾਬਕਾ ਫੌਜੀ ਬੈਠੇ ਨੇ ਬਾਈ ਆਪਣੇ ਕੋਲੇ, ਮੌਜੂਦਾ ਜਿਹੜੇ ਫੌਜੀ ਉਹਨਾਂ ਲਈ ਬਹੁਤ ਵਧੀਆ ਹਮਾਇਤ ਹੈਗੀ ਆ। ਇਹ ਗੱਲ ਜਿਵੇਂ ਮੰਤਰੀ ਨੇ ਕਹੀ, ਚੰਗੀ ਗੱਲ ਆ ਕਿ ਅਸੀਂ ਬਾਹਰੋਂ ਕੋਈ ਚੀਜ਼ ਨਾ ਲੈ ਲੂ ਕੇ ਖਾਈਏ, ਕੋਈ ਦੁੱਧ ਆ ਜਾਂ ਕੋਈ ਹੋਰ ਤਰ੍ਹਾਂ ਦੀ, ਹਾਂ ਆਪਣੇ ਕੋਲੇ ਦੁੱਧ ਦਾ ਵੀ ਲੰਗਰ ਆ, ਪਾਣੀ ਦਾ ਵੀ ਪ੍ਰਬੰਧ ਹੈਗਾ, ਹਰ ਚੀਜ਼ ਦਾ ਪ੍ਰਬੰਧ ਆ, ਤਾਂ ਆਪਾਂ ਆਪਣੇ ਲੋਕਾਂ ਤੋਂ ਹੀ ਲੈ ਕੇ ਖਾਗੇ, ਬਾਹਰੋਂ ਨਾ ਮੇਰਾ ਵੀਰ ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਜਦੋਂ ਇਹ ਲੈ ਕੇ ਆਉਂਦੇ ਨੇ ਕਿ ਹਾਂ ਜੀ ਅਸੀਂ ਤੁਹਾਡੀ ਸੇਵਾ ਲਈ, ਆਪਾਂ ਨੂੰ ਪਤਾ ਨਹੀਂ ਇਹਨਾਂ ਦੇ ਬੰਦੇ ਕੌਣ ਆਉਣਗੇ। ਹਾਂ ਤੇ ਇੱਕ ਮੈਂ ਹੋਰ ਬੇਨਤੀ ਕਰੂੰਗਾ, ਇੱਥੇ ਸੰਘਰਸ਼ ਦੇ ਵਿੱਚ ਆਏ ਹੋਏ ਨੌਜਵਾਨਾਂ ਨੂੰ ਕਿ ਟੀਮਾਂ ਬਣ ਚੁੱਕੀਆਂ ਨੇ ਆਪਣੀਆਂ, ਉਹ ਟੀਮਾਂ ਨੇ ਜਿਹੜੀਆਂ ਉਹ ਨਿਗਰਾਨੀ ਲਈ ਨੇ, ਤਾਂ ਕਿ ਇਹਨਾਂ ਦੇ ਬੰਦੇ ਕੋਈ ਹੁਲੜਬਾਜ਼ ਆ ਕੇ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਜਿਵੇਂ ਸੂਏ ਮਾਰ ਗਏ ਟਰੈਕਟਰਾਂ ਦੇ, ਸੂਏ ਸਾਏ ਮਾਰਤੇ ਟਰੈਕਟਰਾਂ ਦੇ ਇਹਨਾਂ ਨੇ, ਹਨਾ ਰੋੜੇ ਮਾਰਦੇ, ਤਾਂ ਇਹਨਾਂ ਦੇ ਬੰਦੇ ਆਉਣਗੇ, ਆ ਜਿਹੜੇ ਇੱਥੋਂ ਦੇ ਆਮ ਲੋਕ ਨੇ ਹਰਿਆਣੇ ਤੇ ਦਿੱਲੀ ਦੇ, ਉਹ ਆਪਣੇ ਨਾਲ ਨੇ, ਪਰ ਉਹੋ ਜਿਹੀ ਆਪਾਂ ਨਿਗਰਾਨੀ ਰੱਖਣ ਲਈ ਕਮੇਟੀਆਂ ਬਣਾਤੀਆਂ ਗਈਆਂ। ਮੈਂ ਸਾਰੇ ਇੱਥੇ ਵੀ ਖੜੇ ਨੌਜਵਾਨ ਮੇਰੀ ਗੱਲ ਸੁਣ ਰਹੇ ਨੇ, ਇਹਦੇ ਰਾਹੀਂ ਵੀ ਤੁਸੀਂ ਸੁਣੋਗੇ, ਉਹਨਾਂ ਨੂੰ ਅਪੀਲ ਕਰਦਾ ਆਪਣੇ ਨਾਂ ਜ਼ਰੂਰ ਲਿਖਾਇਓ ਸਟੇਜ 'ਤੇ, 5-5 ਘੰਟਿਆਂ ਦੀ ਜਿਹੜੀ 8-8 ਘੰਟਿਆਂ ਦੀ ਡਿਊਟੀ ਆ, ਉਸ ਹਿਸਾਬ ਨਾਲ ਲਾਵਾਂਗੇ, ਤਾਂ ਕਿ ਚਾਰ ਸਪੇਰੇ ਆਪਾਂ ਦਿਨ ਰਾਤ 24 ਘੰਟੇ ਆਪਣਾ ਪਹਿਰਾ ਵੀ ਚੱਲੇ। ਬਾਈ ਕੈਨੇਡਾ ਤੋਂ ਮੁੰਡੇ ਦਾ ਕਮੈਂਟ ਆ, ਕਹਿੰਦਾ ਵੀ ਅਸੀਂ 100 ਮੁੰਡਾ ਟਿਕਟ ਕਟਾ ਕੇ ਦਰਾ ਰਹੇ ਹਾਂ, ਕਹਿੰਦਾ। ਹਾਂ ਇਹ ਦੇਖੋ ਇਹ ਪਤਾ ਕਿੱਥੋਂ ਮਿਲੀ ਹੋਈ ਤੁਹਾਨੂੰ ਚੀਜ਼ ਹੈ, ਜੇ ਆਪਾਂ ਗੱਲ ਕਰਦੇ ਹਾਂ ਸ਼ਹੀਦੀ ਆਇਓ ਸਰਦਾਰ ਕਰਤਾਰ ਸਿੰਘ ਸਰਾਭੇ ਦੀ ਗੱਲ ਕਰਦੇ ਹਾਂ, ਕਿ ਜਿਹੜਾ ਇਨਸਾਨ ਅਮਰੀਕਾ ਪੜ੍ਹਨ ਗਿਆ, ਇੰਜੀਨੀਅਰ ਦੀ ਪੜ੍ਹਾਈ ਕਰਨ ਗਿਆ ਬਰਕਲੇ ਯੂਨੀਵਰਸਿਟੀ ਦੇ ਵਿੱਚ, ਉੱਥੋਂ ਉਹ ਪੜ੍ਹਾਈ ਛੱਡ ਕੇ ਜਦੋਂ ਸੱਟ ਲੱਗੀ ਕਿ ਮੇਰਾ ਮੁਲਕ, ਮੇਰਾ ਪੰਜਾਬ, ਮੇਰਾ ਦੇਸ਼ ਪੰਜਾਬ ਗੁਲਾਮੀ ਦੀਆਂ ਜੰਜੀਰਾਂ 'ਚ ਜਕੜਿਆ ਹੋਇਆ, ਤਾਂ ਉੱਥੋਂ ਯਾਦ ਕਰਾਉਣ ਲਈ ਇੱਥੇ 18-17-19 ਸਾਲ ਦੀ ਉਮਰ ਦੇ ਵਿੱਚ ਆ ਕੇ ਸ਼ਹੀਦ ਹੋ ਜਾਂਦਾ। ਇਹ ਆ ਸਾਡੇ ਪ੍ਰੇਰਨਾਦਾਇਕ, ਸਾਡੇ ਸਰੋਤ ਨੇ ਜਿਹੜੇ, ਜਿਹਨਾਂ ਨੂੰ ਸਾਨੂੰ ਸੇਧ ਮਿਲਣੀ ਆ, ਸਾਨੂੰ ਸ਼ਕਤੀ ਮਿਲਣੀ ਹੈ, ਇੱਕ ਦਿਸ਼ਾ ਮਿਲਣੀ ਹੁੰਦੀ ਆ ਕਿ ਯਾਰ ਅਸੀਂ ਉਹਨਾਂ ਦੇ ਵਾਰਸ ਹਾਂ। ਇਹੀ ਚੀਜ਼ ਆ, ਮੈਨੂੰ ਵੀ ਬਹੁਤ ਵਾਰੀ ਲੱਗਦਾ ਹੁੰਦਾ ਜਦੋਂ ਮੈਂ ਪਹਿਲਾਂ ਕਈ ਵਾਰੀ ਸੋਚ ਕੇ ਨਾ
इस गलों बड़ा मन दुखी हुंदा कि यार साडी जवानी बाहर भज गई, साडी जवानी दा हुण की बनूगा, इन्हां ने आउणा नहीं। आ बड़ी खुशी वाली गल है। मैनू भी कई बार लगता हुंदा जां मैनू कोई बंदा दसदा कि जदों पंजाब अपने होण दी लड़ाई लड़ूगा ना, तो बाहरों जिहड़े मुंडे ने, बाहरों जिहड़े नौजवान ने, वह बाहर अपना काम कार छड के इस पंजाब की लड़ाई के कुदणगे। सो ये बहुत वधिया भराओ, यही तो हुण साडे कोले मौका। देखो मैं कहना असी जिन्ने भरा इस संघर्ष का हिस्सा, जिन्ने अज असी इस धरती के उत्ते हैं, तां उह इतिहास का हिस्सा बन जा रहे हैं, वह लड़ाई का हिस्सा बन जा रहे हैं। जो कल सुनहरी अखरां दे विच इस लड़ाई का इतिहास लिखा जाना, तो उत्थे हर बंदे, हर पंजाबी, हर उस इंसान का जिक्र होना है कि जिहड़े बंदे ने इहदे विच योगदान पाया। आपां नूं सारयां नूं इस गल्लों खुशकिस्मत मनना चाहीदा है